स्वागत है किसान वीरो तुहाडा सिद कडेरी फार्मिंग दे विच। किसान वीरो अज जिहड़ी वीडियो बना रहे हैं पिंड तामकोट, इस पिंड नूं जिला श्री मुक्तसर साहब पैंदा। मुक्तसर तो मलोट वाली सड़क ते रुपाणा पिंड आउंदा है ते रुपाणे तो सीधी सड़क आलमाले नूं जांदी है जिहड़ी दबड़े विचदी होके नाल पिंड तामकोट आउंदा जिहदे विचदी लंघदी है। जिहड़े घर चों वीडियो बना रहा मैं काफ़ी वीडियो वीर कोलों बनाईआं क्योंकि इत्थे पशु काफ़ी रखते हैं गिनती दे विच, इन्हां कोल पशु बहुत हुंदे आ जिहदे करके पशु वीर वेचदे रहिंदे आ, जिवें कदे तोकड़ वेचदियां कदे सज्जर। अज नग तुहानूं पंज दिखा दूंगा जिहदे च पहले नंबर ते तोकड़ गब्बण गां है, उह तों बिना इक मझ इह तोकड़ है। रेट इहदा तोकड़ां वाला ही करना पर दुध इहदे थल्ले सज्जरां जिन्ना हैगा। इक कट्टा घर दी मझ दा, वीर दसदा वी इहदी मां दी चवाई हो गई है, सर्टिफिकेट आउणा बाकी है। इहतों बिना दो मझां होर है, इहनां दे विच वी मेरे ख्याल च तोकड़ गब्बण इक मझ ते दूजी बारे वी आपां जानकारी लै लांगे। रेट थोड़ी पहुँच वाले होणगे, थोड़ी खरीद वाले होणगे। बाकी जिहड़ा वीर पशु कोई पसंद करदा उहनूं हमेशा बेनती रहिंदी है वी आ के देखो, आपदी तसल्ली करके खरीदो। सो आओ शुरुआत इस गां तो करदे आं। दोस्तों तुहानूं तोर के दिखा देंगे बई। सत श्री अकाल। सत श्री अकाल बई। नाम दस दी वीरे। बई नाम रणजीत सिंह बई। ठीक है रणजीत बई, अज जिहड़ी गां वेचनी है कैनवा सूआ सूई है ते कैनवे वास्ते गब्बण है बई? ये चौथा सूआ सूई है। ठीक है हांजी। पंजवें वास्ते गब्बण? हांजी बई। किन्ने चिर दी गब्बण? ये बई 4.5 महीने दी गब्बण है जी। चेक पास है? चेक पास है बई, कन्फर्म करके जावे जिन्हें लैके जानी है बई। दुध हुण किन्ना दे रही है? दुध बई 10 to 12 or 11 दे विच है जी। 10 किलो तो बाहर हैगा इस टाइम? बाहर है जी। रेट इहदा की रख्या बई? रेट इहदा 32,000 जी। तोरीआं दा दोस्तों 32,000 रेट है। चंगे ढांचे दी है, इह ना सोचो वी सूआ वीर ने कहता भी चौथा सूई है पंजवें वास्ते गब्बण है, सच्चाई बाई ने दसती। हालांकि जे तुसी सेवा कर लोगे तो ढांचा गां दा काफ़ी चौड़ा है, तो जिन्हों पसंद आवे। रेट 32,000 है, 10 किलो तो बाहर दुध हाजिर है, ज़्यादा पशुआं दे विच खड़दी है जिहदे करके बहुती सेवा नहीं इहदी हुई, लिस्सी दिसदी है। हालांकि जे उत्तों ढांचा देखदे आ गां दा काफ़ी चंगा दिसदा, पर आके देखना तुहाडा हक है, तुसी पेमेंट इनवैसट करनी है। तो 10 किलो तो बाहर दुध हाजिर है। ये तो बिना एक मझ होर थोनू दिखाउणा जिहड़ी मैं पहला दस्सिया सी वी है तां तोकड़ां च पैंदी पर दुध सजरां जिन्ना ही है। रणजीत भाई जिहड़ी इधर मझ खड़ी अपने कोल, हांजी भाई, किन्ना चिर हो गया सूई नूं? भाई हुण 3-3.5 महीने हो गए सूई नूं। किन्नवां सूआ है? ਇਹ ਤੀਜਾ ਸੂਆ ਸੂਈ ਹੈ ਬਈ। ਤੀਜਾ ਸੂਆ? ਅੱਜ ਦੁੱਧ ਕਿੰਨਾ ਹਾਜ਼ਰ ਹੈ ਇਹਦੇ? ਬਈ 10 to 12 ਹੈ ਜੀ, 10:30 to 11 ਇੱਥੇ ਰਹਿੰਦੀ ਹੈ ਬਈ। ਜਾਨੀ 10 ਕਿਲੋ ਤੋਂ ਬਾਹਰ ਹੈਗਾ? ਹਾਂਜੀ। ਬੱਚਾ ਇਹਦਾ ਹੈਗਾ ਨਾ? ਬੱਚਾ ਹਾਂਜੀ ਕੱਟਾ ਬਈ ਇਹਦੇ ਮਗਰ। ਠੀਕ ਹੈ, ਗੱਬਨ ਨਹੀਂ ਹੋਈ ਹਜੇ? ਨਹੀਂ ਗੱਬਨ ਨਹੀਂ ਬਈ, ਹੀਟ ਚਾਹੀ ਵੀ ਅੱਜ ਇਹ। ਅੱਜ ਹੀਟ ਚਾਹੀ ਹੈ? ਹਾਂਜੀ। ਠੀਕ ਹੈ, ਇਹਦਾ ਰੇਟ ਕੀ ਰੱਖੇਗਾ ਬਈ? ਇਹਦਾ ਰੇਟ ਬਈ 62,000 ਰੁਪਇਆ ਜੀ। 62,000? ਤੋਰੀ ਨੂੰ 62,000 ਰੇਟ ਹੈ, 10 ਕਿਲੋ ਤੋਂ ਬਾਹਰ ਦੁੱਧ ਇਸ ਟਾਈਮ ਹੈਗਾ। ਕੱਦ ਕਾਠ ਚੰਗੇ ਦੀ ਹੈ, ਬਰੀਕ ਚਮੜੀ ਹੈ ਇਹ। ਮਾਮੂਲੀ ਇੱਕ ਪਾਸਾ ਜਿਹੜਾ ਉਹ ਦਿਖਾਉਂਦੀ ਹੈ ਪਰ ਦੁੱਧ ਜਿਹੜਾ ਉਹ ਵੀਰ ਦੱਸਦੇ ਆ ਵੀ ਮੇਰੇ ਖਿਆਲ 'ਚ ਪੂਰਾ ਹੈ। ਬਾਕੀ ਪੁੱਛ ਵੀ ਲਵਾਂਗੇ, ਇਹ ਗੱਲਾਂ ਜਿਹੜੀਆਂ ਆ ਕੇ ਪਸ਼ੂ ਦੇਖ ਕੇ ਪਹਿਲਾਂ ਹੀ ਪੁੱਛ ਲਈ ਦੀਆਂ, ਸੋ ਉਹਦੇ ਕਰਕੇ ਤੁਹਾਨੂੰ ਇਹ ਗੱਲ ਦੱਸੀ ਹੈ। ਬਾਕੀ ਸੂਏ ਸਵਾਏ ਪਸ਼ੂ ਦਾ ਕੋਈ ਡਰ ਨਹੀਂ ਹੁੰਦਾ, ਚੋ ਕੇ ਤੁਸੀਂ ਦੇਖਣਾ। 62,000 ਡਿਮਾਂਡ ਹੈ, ਕੱਦ ਕਾਠ ਮੱਝ ਦਾ ਚੰਗਾ, ਦੁੱਧ ਵੀ ਜਿਵੇਂ ਤੁਹਾਨੂੰ ਦੱਸਿਆ ਦੋਸਤੋ ਵੀ ਇਹਦੇ ਥੱਲੇ 10 ਕਿਲੋ ਤੋਂ ਬਾਹਰ ਹੈਗਾ। 3.5 ਮਹੀਨਿਆਂ ਦੀ ਇਹ ਸੂਈ, ਅੱਜ ਹੀਟ 'ਚ ਹੈ ਪਰ ਹਜੇ ਇਹ ਗੱਬਣ ਜਿਹੜੀ ਉਹ ਨਹੀਂ ਹੋਈ, ਹਜੇ ਇਹਦੀ AI ਜਿਹੜੀ ਵੀਰ ਨੇ ਨਹੀਂ ਕਰਵਾਈ। ਇਹਦੂ ਅੱਗੇ ਇੱਕ ਕੱਟਾ ਜਿਹੜਾ ਵੇਚਣਾ ਵੀਰ ਨੇ, ਰਣਜੀਤ ਬਾਈ ਇਹ ਕੱਟਾ ਕਿੰਨੀ ਕੁ ਉਮਰ ਹੈ ਇਹਦੀ? ਇਹਦੀ ਬਈ 10 ਮਹੀਨੇ ਉਮਰ ਹੈ ਜੀ। 10 ਮਹੀਨੇ ਉਮਰ ਹੈ, ਕਿਹੜੇ ਸਾਨ ਦਾ ਬੱਚਾ ਇਹ? ਇਹ ਬਈ ਅਲਬਖਸ਼ ਦਾ ਬੱਚਾ ਜੀ। ਅਲਬਖਸ਼ ਤੂਤ ਵਾਲੇ ਦਾ? ਹਾਂਜੀ। ਠੀਕ ਹੈ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਬਈ? 20 liter 600 gram ਦੀ ਚਵਾਈ ਹੋਈ ਵੀ ਹੈ ਬਈ। ਚਵਾਈ ਹੋਈ? ਟੈਗ ਪਾ ਗਿਆ, ਸਰਟੀਫਿਕੇਟ ਆ ਗਿਆ। ਸਰਕਾਰੀ ਚਵਾਈ? ਹਾਂ ਸਰਕਾਰੀ ਚਵਾਈ ਹੈਗੀ ਆਪਣੇ ਕੋਲ ਇਹਦੀ ਮਾਂ? ਹਾਂਜੀ ਆਪਣੀ ਮਾਂ ਹੈਗੀ ਇਹਦੇ ਕੋਲ, ਇਸ ਟਾਈਮ ਵੀ ਹੈਗੀ? ਹੈਗੀ ਹਾਂਜੀ। ਠੀਕ ਹੈ, ਇਹ ਕੱਟੇ ਦਾ ਕੀ ਰੇਟ ਰੱਖੇਗਾ ਬਈ? ਇਹਦਾ ਰੇਟ 35,000 ਰੁਪਏ ਬਈ। ਠੀਕ ਹੈ ਦੋਸਤੋ, 35,000 ਰੇਟ ਹੈ, ਅਲਬਖਸ਼ ਦਾ ਬੱਚਾ ਹੈ, ਮਦਰ ਮਿਲਕ ਰਿਕਾਰਡ 20 kilo 600 gram ਦੀ ਮਿਲਕਿੰਗ ਬਾਈ ਕਹਿੰਦਾ ਸਰਕਾਰੀ ਹੋਈ ਹੈ। ਟੈਗ ਕੰਨ 'ਚ ਮੱਝ ਦੇ ਪਾ ਗਏ ਆ ਪਰ ਸਰਟੀਫਿਕੇਟ ਨਹੀਂ ਆਇਆ। ਮਾਰਕਿੰਗ ਪ੍ਰੋਪਰ ਹੈ, ਸਾਫ਼ ਸੁਥਰੇ ਅੰਗਾਂ ਪੈਰਾਂ ਦਾ, ਕੱਟਾ ਸੋਹਣਾ। ਬਾਕੀ ਤੁਸੀਂ ਆ ਕੇ ਦੇਖੋ ਜੇ ਜਿਹੜਾ ਵੀਰ ਸਾਂਭਣਾ ਚਾਹੁੰਦਾ। 35,000 ਡਿਮਾਂਡ ਹੈ, ਕੱਟ ਟੇਢਾ ਆਉਂਦਾ ਅਤੇ ਅਲਬਖਸ਼ ਤੂਤ ਪਿੰਡ ਵਾਲੇ ਦਾ ਜਿਹੜਾ ਬਾਈ ਮਨਜੀਤ ਕੋਲ ਸੀ ਉਹਦਾ ਇਹ ਬੱਚਾ ਮੇਲ ਕਾਫ ਹੈ, ਸੋਹਣੇ ਢਾਂਚੇ ਦਾ। ਸੋ ਇਹ ਤੁਸੀਂ ਕੱਟਾ ਦੇਖ ਰਹੇ ਹੋ ਦੋਸਤੋ ਜਿਹੜਾ ਫੋਰ ਸੇਲ ਹੈ। ਇਹ ਤੋਂ ਬਿਨਾਂ
ਦੋ ਮੱਝਾਂ ਹੋਰ ਤੁਹਾਨੂੰ ਦਿਖਾਉਣਗੀਆਂ ਰਣਜੀਤ ਭਾਈ ਜਿਹੜੀ ਇਹ ਮੱਝ ਖੜੀ ਹੈ ਕਿੰਨਵਾਂ ਸੂਆ ਸੂਈ ਹੈ ਇਹ ਬਾਈ ਤੀਜਾ ਸੂਆ ਸੂਈ ਵੀ ਹੈ ਜੀ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਇਹ ਬਾਈ 4-5 ਮਹੀਨੇ ਦੀ ਸੂਈ ਨੂੰ ਗੱਬਣ ਹੋਈ ਕਿ ਨਹੀਂ 37-38 ਦਿਨਾਂ ਦੀ ਹੈ ਬਾਈ ਮਤਲਬ ਖਾਲੀ 'ਚ ਆਉਂਦੀ ਉਸ ਨਾਲ ਆਪਾਂ ਚੈੱਕ ਕਰਾ ਕੇ ਦੇ ਨਹੀਂ ਸਕਦੇ ਜੀ ਠੀਕ ਹੈ ਦੁੱਧ ਹੁਣ ਕਿੰਨਾ ਦੁੱਧ ਬਾਈ ਇਸ ਵੇਲੇ 7 ਕੁ ਲੀਟਰ ਹੈ ਜੀ 7 ਲੀਟਰ ਦੋਵਾਂ ਟਾਈਮਾਂ ਦਾ ਹਾਂਜੀ ਕੀ ਰੇਟ ਰੱਖੇਗਾ ਬਾਈ ਇਹਦਾ ਇਹਦਾ ਰੇਟ ਜੀ 50,000 ਰੁਪਏ ਜੀ ਤੋਰੀ ਨੂੰ ਦੋਸਤੋ 50,000 ਰੇਟ ਹੈ ਦੁੱਧ 7 ਕਿਲੋ ਹੈ 35 ਕੁ ਦਿਨਾਂ ਦਾ ਇਹਦੇ ਸੀਮਨ ਲੱਗਾ ਪਰ ਚੈੱਕ ਪਾਸ 'ਚ ਨਹੀਂ ਆਉਂਦੀ ਖਾਲੀ ਸਮਝ ਕੇ 50,000 ਰੇਟ ਦੇ ਹਿਸਾਬ 'ਤੇ ਸੌਦਾ ਕਰ ਲਓ ਜੀ ਦੁੱਧ 7 ਕਿਲੋ ਦੇ ਰਹੀ ਹੈ ਢਾਂਚਾ ਮੱਝ ਦਾ ਖੁੱਲ੍ਹਾ ਵੇਲ ਚੰਗੀ ਹੈ ਕੱਦ ਮੀਡੀਅਮ ਆ ਪਰ ਪਿੱਠ ਪੁੜੇ ਦੀ ਬਣਾਵਟ ਚੰਗੀ ਦਿਸਦੀ ਹੈ ਚੌੜੀ ਹੈ ਮੱਝ ਸਿੰਗਾਂ ਦੀ ਜੇ ਸ਼ੇਪ ਦੀ ਗੱਲ ਕਰਦੇ ਹਾਂ ਤਾਂ ਦੋਨੇ ਕੁੰਡੇ ਆ ਪਰ ਡਿਫਰੈਂਟ ਥੋੜ੍ਹੀ ਬਹੁਤੀ ਸ਼ੇਪ ਆਪਸ ਵਿੱਚ ਹੈਗੀ ਹੈ ਇੱਕ ਮੱਝ ਹੋਰ ਨਾਲ ਤੋਕੜ ਗੱਭਣਾ ਵੀਰ ਕੋਲ ਰਣਜੀਤ ਇਹ ਕਿੰਨੇ ਚਿਰ ਦੀ ਗੱਭਣ ਮੱਝ ਆ ਬਾਈ ਇਹ ਬਾਈ 3.5 ਮਹੀਨੇ ਗੱਭਣਾ ਜੀ ਚੈੱਕ ਪਾਸ ਹੋ ਗਈ ਚੈੱਕ ਪਾਸ ਆ ਬਾਈ ਦੁੱਧ ਹੁਣ ਕਿੰਨਾ ਦੇ ਰਹੀ ਹੈ ਦੁੱਧ ਇੱਥੇ ਲੈ 7 ਕੁ ਲੀਟਰ ਬਾਈ ਬੱਚਾ ਹੈਗਾ ਨਾਲ ਨਹੀਂ ਬੱਚਾ ਹੈ ਨਹੀਂ ਬਾਈ ਥਾਪੀ ਤੇ ਮਿਲਦੀ ਦੋਵੇਂ ਟਾਈਮ ਜੀ ਠੀਕ ਹੈ ਰੇਟ ਇਹਦਾ ਕੀ ਰੱਖੇਗਾ ਇਹਦਾ ਰੇਟ 48,000 ਰੁਪਏ ਬਾਈ ਤੋਰੀ ਨੂੰ 48,000 ਰੇਟ 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਕਰਵਾ ਕੇ ਲਿਜਾ ਸਕਦੇ ਹੋ ਜਿਹਨੇ ਲਿਜਾਣੀ ਹੈ ਇਹਨਾਂ ਵੱਲੋਂ ਕਨਫਰਮ ਢਾਂਚਾ ਮੱਝ ਦਾ ਤੁਸੀਂ ਦੇਖ ਸਕਦੇ ਹੋ 48,000 ਰੇਟ ਹੈ ਤੋਕੜ ਗੱਭਣ ਚੈੱਕ ਪਾਸ ਮੱਝ ਥੋੜ੍ਹੀ ਲੰਬੀ ਦੂਰ ਸਿੰਘ ਇਹਦੇ ਪਛਾਣ ਨੂੰ ਜਾ ਕੇ ਮੁੜੇ ਹੈ ਹਾਈਟ ਇਹਦੀ ਮੀਡੀਅਮ ਆ ਬਹੁਤੀ ਵੱਡੀ ਨਹੀਂ ਪਰ ਹਵਾਨਾ ਜਿਹੜਾ ਉਹ ਸਾਫ ਦਿਸਦਾ ਇਸ ਟਾਈਮ ਤੋਕੜ ਦੇ ਹਿਸਾਬ 'ਤੇ ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਇਹੀ ਨਾਗ ਸੀਗੇ ਦੋਸਤੋ ਜਿਹੜੇ ਤੁਹਾਨੂੰ ਵਿਖਾਉਣੇ ਸੀਗੇ ਵਿਕਾਊ ਹੈ ਆ ਕੇ ਤੁਸੀਂ ਦੇਖ ਸਕਦੇ ਹੋ ਕਿਹੜੀ ਮੱਝ ਦੀ ਕੱਟੀ ਠੀਕ ਹੈ ਦੋਸਤੋ ਜਿਹੜੀ ਮੱਝ ਪਹਿਲੇ ਨੰਬਰ 'ਤੇ ਅੱਜ ਹੀਟ 'ਚ ਆਈ ਵੀ ਉਹਦੀ ਕੱਟੀ ਤੁਸੀਂ ਓਕੇ ਇਹ ਤੋਕੜ ਮੱਝ ਦੀ ਕੱਟੀ ਹੈ ਦੋਸਤੋ ਸੋ ਜਿਹੜੀ ਤੋਕੜ ਮੱਝ ਹੈ ਇਹਦੀ ਕੱਟੀ ਹੈ ਬਾਕੀ ਨਾਗ ਜਿਹੜੇ ਤੁਹਾਨੂੰ ਦਿਖਾਤੇ ਆ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ ਧੰਨਵਾਦ ਵੀਡੀਓ ਦੇਖਣ ਵਾਸਤੇ